ਸਬਸਕ੍ਰਾਈਬ ਕਰੋ ਟਰੈਕਟਰ ਫੈਨ ਚੈਨਲ ਨੂੰ, ਦੱਬੋ ਇਹ ਨੋਟੀਫਿਕੇਸ਼ਨ ਬੈਲ ਨੂੰ ਟਰੈਕਟਰਾਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ। ਇਹ ਮਸ਼ੀਨ ਜਿਹੜੀ ਜੀ ਫਰਾਂਸ ਦੀ ਹੈਗੀ ਆ ਬਣੀ ਹੋਈ, ਤਾਂ ਬੇਲਰ ਹੈਗਾ ਤੇ ਇਹਦੇ ਵਿੱਚ ਜੀ 1 ਕਿੱਲੇ ਦੇ ਵਿੱਚ ਜਿਹੜਾ ਇਹ 7 ਗੱਠਾਂ ਬਣਾਉਂਦਾ ਜੀ, ਤੇ ਜਿਹੜੀ 4.5 ਕੁਇੰਟਲ ਦੀ ਗੱਠ ਬਣਦੀ ਹੈ ਜੀ ਇਹਦੀ। ਤਾਂ ਇਹਦੀ ਜਿਹੜੀ ਕੋਸਟ ਹੈ 35 ਲੱਖ ਹੈਗੀ ਜੀ। ਤਾਂ ਜਿਹੜਾ ਇਹਦਾ ਟਾਈਮ ਪੀਰੀਅਡ ਹੈਗਾ, ਮਤਲਬ 10 ਕਿੱਲੇ ਜਿਹੜੇ ਇੱਕ ਘੰਟੇ ਦੇ ਵਿੱਚ 10 ਕਿੱਲੇ ਕਵਰ ਕਰਦਾ ਜੀ। ਤਾਂ ਉਸ ਤੋਂ ਬਾਅਦ ਇਹ ਟੌਪ ਮਾਡਲ ਹੈ ਜੀ ਜੋ ਮਸ਼ੀਨ ਹੈਗੀ ਹੈ ਬਿਲਕੁਲ। ਤਾਂ ਇਹ ਫੁੱਲੀ ਆਟੋਮੈਟਿਕਲ ਹੈ ਜੀ, ਸਾਰੀ ਕੰਪਿਊਟਰਾਈਜ਼ ਹੈ ਇਹ। ਇਹਦੇ 'ਚ ਕੋਈ ਵੀ ਤੁਸੀਂ ਤੇਲ ਨਹੀਂ ਦੇਣਾ, ਸਭ ਕੁਝ ਆਟੋਮੈਟਿਕਲੀ ਇਹਨੂੰ ਤੇਲ ਵਗੈਰਾ ਗਰੀਸ ਵਗੈਰਾ ਸਭ ਕੁਝ ਆਟੋਮੈਟਿਕਲੀ ਆਏਗਾ ਜੀ। ਬਾਕੀ ਤੁਸੀਂ ਇਹਦੇ 'ਚ ਮੱਕੀ ਦੀ ਪਰਾਲੀ, ਜਿਹੜਾ ਮੱਕੀ ਦਾ ਟਾਂਡੇ ਦੀ ਤੇ ਗੰਨੇ ਦੀ ਪਰਾਲੀ ਦੀ, ਤੇ ਜਿਹੜੀ ਆਪਣੇ ਝੋਨੇ ਦੀ ਪਰਾਲੀ ਆ ਉਹਦੀ ਆਪਾਂ ਗੱਠ ਬਣਾ ਸਕਦੇ ਹਾਂ ਜੀ। ਪ੍ਰਾਈਸ ਕੀ ਦੱਸਿਆ ਸੀ? ਇਹਦੀ 35 ਲੱਖ ਕੋਸਟ ਆ ਜੀ। ਕੋਈ ਸਬਸਿਡੀ ਵਗੈਰਾ ਹੈ ਨਹੀਂ? ਸਬਸਿਡੀ ਇਹਦੇ 'ਚ ਜੇ ਕਲਸਟਰ ਤੇ ਹੈਗੀ ਆ ਜੀ। ਅੱਛਾ, ਤਾਂ ਜੇ ਆਪਾਂ ਇਕੱਠੇ ਰਲ ਕੇ ਲੈਂਦੇ ਜੀ ਫਿਰ ਗਵਰਨਮੈਂਟ ਜਿਹੜੀ ਉਹ 80% ਸਬਸਿਡੀ ਦਿੰਦੀ ਹੈ। ਠੀਕ ਆ, ਓਕੇ। ਤੇ ਕਿੰਨੇ HP ਟਰੈਕਟਰ ਖਿੱਚ ਸਕਦਾ ਜੀ ਇਹਨੂੰ 55 ਤੋਂ ਲੈ ਕੇ ਜੀ 80 HP ਤੱਕ, ਕਿਉਂਕਿ ਉਹਦੇ 'ਚ ਜਿਹੜੇ ਛੋਟੇ ਮਾਡਲ ਨੇ ਉਹਨਾਂ ਦੇ ਵਿੱਚ